ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰੂੰਗੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਸੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਵਧੀਆ ਇਨਫੋਰਮੇਸ਼ਨ ਮਿਲੇਗੀ ਬਹੁਤ ਮੋਟੀਵੇਸ਼ਨ ਮਿਲੇਗੀ ਤੇ ਵੀਡੀਓ ਪੂਰੀ ਜ਼ਰੂਰ ਦੇਖਿਓ ਅਗਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਆਪ ਨੂੰ ਨਾ ਇਨਾਮ ਜ਼ਰੂਰ ਦਿਆ ਕਰੋ ਲਾਸਟ ਆਫ ਦਾ ਡੇ ਜਦੋਂ ਤੁਸੀਂ ਰਾਤ ਨੂੰ ਸੌਣਾ ਆ ਆਪਣੇ ਆਪ ਦਾ ਇੱਕ ਤਾਂ ਥੈਂਕ ਯੂ ਕਰਨਾ ਤੇ ਇੱਕ ਆਪਣੇ ਆਪ ਨੂੰ ਇੱਕ ਇਨਾਮ ਦੇਣਾ ਅਸੀਂ ਆਪਣੀ ਲਾਈਫ ਦੇ ਵਿੱਚ चाहे अपने सारे दिन दे विच असीं किन्ना ही काम कीता ठीक है कदे ना कदे अपने उस काम दे लई किसे भी काम दे लई कमियां कढ दिंदे आ ते ज्यादातर यही करदे आ असीं स्पैशल रब ने सानू किस चीज दे लई बनाया कि तुसीं कदे किसे चीज लई कमी नहीं कढ़नी एप्रीशिएट करना ते पर असीं उहदे ऑपोजिट करदे आ कोई भी काम कीता असीं हमेशा उहदियां कमियां देखण लग जांदे आ खामियां देखदे आ कि हाँ इस काम दे विच मेरी ये कमी है इस काम दे विच मेरी ये कमी है मेरी लाइफ दे विच ये अधूरा मैं अज दे दिन ये काम नहीं कीता मैं अज दे दिन वो काम नहीं कीता ते सब तो वड्डी असीं की गलती करते हैं कमियां कढ़न दे विच गलती करते हैं अपने आप नूं असीं इनाम नहीं दिंदे अपने आप नूं असीं रिवर्ड नहीं दिंदे हैगे एक तां हुंदा यार रिवर्ड तुसीं बहुत वड्डा अपना सुपना पूरा किया जॉब अचीव की कैनेडा आने का सुपना सी किसी फॉरन कंट्री दे विच जाण दा सुपना सी जां फिर कोई स्टडी करन दा सुपना सी किसी एग्जाम दे विचों पास होने का सुपना सी जां फिर अपना कोई सुपना सी तुहाडा किसी भी टाइप का वह पूरा करन दे लई तुसी लास्ट टाइम ते जो रस्ते दे विच तुसी मुश्किलां देखियां हुंदियां ने जो रस्ते दे विच तुसी प्रॉब्लम्स नूं फेस किया हुंदा तुसी वो चीज तो फेस करते ही होंगे हो बट वो जिहड़ा सारा टाइम पीरियड होंदा जो भी फेस किया होंदा जिस टाइम दे विच तुसी स्ट्रगल किया होंदा उस टाइम दे विच तुसी हमेशा यही कहने हो कि मेरी लाइफ दे विच ए प्रॉब्लम आ बट नहीं लास्ट जदों तुसी फेस किया प्रॉब्लम्स नूं देखिया कि मेरी लाइफ दे विच ए प्रॉब्लम आ लास्ट एक पॉइंट ते जाके तुहानूं पता है कि तुसी अपने सारे सुपने नूं पूरा कर लिया तुहानूं तुहाडी ड्रीम जॉब मिल गई तुहाडा सुपना पूरा हो गया ते लास्ट पॉइंट ते तुसी ऊंचाई ते पहुंच के अपने आप दा थैंक यू करदे हो कि हाँ मैं इन्नी प्रॉब्लम्स फेस कीतियां ते मैं अपनी लाइफ दे विच ए चीज अचीव कीती इन्नी प्रॉब्लम्स देखण तों बाद ते उस टाइम ते तुहानूं लगदा है कि तुसी इंसान हो लक्की पर उस टाइम ते ही तुसी अपने आप नूं इनाम दिंदे हो कि हाँ तू बहुत ज्यादा वधिया है कि तू कीता शायद इदा कोई नहीं करता असि की करते हैं असि अपने वालों रिवर्ड नहीं देंगे साडा सवेर तो लैके शाम तक जो टाइम पीरियड होंदा उहदे विच असि दिन दे विच किन्नी वारी की काम कीता किन्ना टाइम असि रोए हसे किन्ना टाइम असि हार्डवर्क किया स्ट्रगल किया की कुछ किया सब तो पहला रोना मैं क्यों यूज किया रोन दे नाल साडा कई बार मन भी हल्का हो जाता बट एवरी डे नहीं रोना एवरी डे रोन दे नाल दिमाग दे विच टेंशन रखण दे नाल तुसी डिप्रेशन दे विच जा सकते हो सो वो कम नहीं करना हसो जरूर हसन दे उपर भी आप एक वीडियो बनावांगी हसन तो बाद साडी लाइफ दे विच की कुछ होंदा नैक्सट आने वाले टाइम दे विच आपां बहुत सारियां वीडियोज़ वधिया लैके आने वाले हाँ तो असी की गल आपां मेन गल ते आने हाँ जो तुहाडा दिन दे विच टाइम पीरियड होंदा अपने दिन दे विच तुसी की कुछ कर रहे हो रात के टाइम सौन तो पहले ना अपने आप नूं इनाम देना कदे ना भूलो साडे मोढे दे उपर कोई हाथ रख के सानू कोई शाबाशी कहिंदा सानू की कहिंदा बल्ले तू बहुत वधिया काम कीता साडी शाबाशी सानू बहुत कुछ फील करवा जांदी आ साडे पुराने बजुर्ग साडे माँ प्यो सानू बहुत एप्रीशिएट करदे ने पर कदे असीं अपने आप नूं एप्रीशिएट नहीं कीता अपने आप नूं कदे असीं इनाम नहीं दिता अपने आप नूं इनाम भी किद्दां देना बस इत्थे इदां हाथ मार के अपने आप नूं इनाम देना कि वैल डन तू अज बहुत वधिया काम किया तू जो तेरी लाइफ दे विच ये काम चल रहा उहदे उपर ये काम किया तू उहदे उपर मेहनत की शाबाश तू अगे काम कर सकदा आ सो ये एप्रीसीएशन अपने आप नूं हर रोज देनी आ जिवें जिवें तुसी ये चीज़ करोगे ना अपने आप दे नाल तुहाडा हौसला वधेगा तुहानूं लगेगा कि तुसी एक स्पैशल इंसान हो अपनी लाइफ दे विच असीं हमेशा लोगों तो भालदे हां कि लोग हमेशा सानूं एप्रीशिएट करन पर तुसीं कदे सोचिया कि तुहानूं अपने आप नूं भी एप्रीशिएट करना चाहीदा मैं भी नहीं असीं नहीं सोचदे असीं की सोचदे हां असीं हमेशा कमियां कढ दिंदे हां कि सवेर तो लैके शाम तक मैं ये चीज़ कीती आ ते मैं आ चीज़ नहीं कीती जिहड़ी चीज़ नहीं कीती असीं उहदे उपर मेन फोकस करता असीं जो काम सवेर तो लैके शाम तक जो जो काम नहीं किया उहदे उपर फोकस करदे हां
ਅਸੀਂ ਜੋ ਕੰਮ ਕੀਤਾ ਹੁੰਦਾ ਅਸੀਂ ਉਹਦੇ ਉੱਪਰ ਨਹੀਂ ਫੋਕਸ ਕਰਦੇ। ਅਸੀਂ ਕਹਿੰਦੇ ਹਾਂ ਮੈਂ ਤਾਂ ਇਹ ਕੰਮ ਕੀਤਾ ਨਹੀਂ, ਇਹ ਤਾਂ ਕੰਮ ਬਹੁਤ ਜ਼ਿਆਦਾ ਜ਼ਰੂਰੀ ਸੀਗਾ, ਚੱਲ ਮੈਂ ਕੱਲ੍ਹ ਨੂੰ ਦੇਖ ਲੂੰ, ਕੱਲ੍ਹ ਨੂੰ ਕਰ ਲੂੰਗਾ। ਅਸੀਂ ਕਿਸੇ ਕਿੰਨੀਆਂ ਜ਼ਿਆਦਾ ਕਮੀਆਂ ਕੱਢ ਦਿੰਦੇ ਹਾਂ, ਠੀਕ ਆ, ਉਸ ਚੀਜ਼ ਦੇ ਲਈ। ਬਟ ਬਿਲਕੁਲ ਨਹੀਂ ਇੱਦਾਂ ਕਰਨਾ। ਕੋਈ ਗੱਲ ਨਹੀਂ, ਅਗਰ ਤੁਸੀਂ ਨਹੀਂ ਉਹ ਕੰਮ ਕੀਤਾ ਤਾਂ ਤੁਸੀਂ ਸਵੇਰੇ ਉੱਠ ਕੇ ਕਰ ਲਿਓ। ਕਈ ਵਾਰ ਸਾਨੂੰ ਬਹੁਤ ਪਛਤਾਵਾ ਆਉਂਦਾ ਕਿ ਅਸੀਂ ਨਹੀਂ ਕੀਤਾ, ਬਟ ਇੱਦਾਂ ਕਦੇ ਨਹੀਂ ਕਰਨਾ। ਪਛਤਾਵਾ ਕਰੋਗੇ ਹੋਰ ਪਛਤਾਵਾ ਵਧੇਗਾ, ਕਿਉਂਕਿ ਜੋ ਚੀਜ਼ ਤੁਸੀਂ ਸੋਚੋਗੇ ਉਹ ਉਸ ਤਰ੍ਹਾਂ ਤੁਹਾਡੀ ਲਾਈਫ ਹੋਏਗੀ। ਜੋ ਅਗਰ ਤੁਸੀਂ ਨੈਗੇਟਿਵ ਸੋਚੋਗੇ ਤਾਂ ਨੈਗੇਟਿਵਿਟੀ ਵਧੂਗੀ, ਅਗਰ ਪੋਜ਼ੀਟਿਵ ਸੋਚੋਗੇ ਤਾਂ ਪੋਜ਼ੀਟਿਵਿਟੀ ਵਧੇਗੀ। ਅਗਰ ਤੁਸੀਂ ਹਰ ਰੋਜ਼ ਆਪਣੇ ਆਪ ਨੂੰ ਐਪਰੀਸ਼ੀਏਟ ਕਰਦੇ ਹੋ, ਤੁਸੀਂ ਆਪਣੀ ਲਾਈਫ ਖੁਦ ਦੇਖੋਗੇ ਕਿੰਨੀ ਲਾਈਫ ਚੇਂਜ ਹੁੰਦੀ ਆ, ਤੁਹਾਡੇ ਵਿਚਾਰ ਕਿੰਨੇ ਚੇਂਜ ਹੁੰਦੇ ਨੇ, ਤੁਹਾਡੇ ਕੰਮ ਕਿੰਨੇ ਸਹੀ ਹੁੰਦੇ ਨੇ। ਇਹ ਸਾਡੀ ਨਾ ਸਾਰੀ ਸੋਚ ਦੇ ਉੱਪਰ ਡਿਪੈਂਡ ਆ। ਸ਼ਾਇਦ ਮੇਰੇ ਲਈ ਇਹ ਚੀਜ਼ਾਂ ਤੁਹਾਨੂੰ ਦੱਸਣੀਆਂ ਬਹੁਤ ਜ਼ਿਆਦਾ ਈਜ਼ੀ ਨੇ, ਪਰ ਜਿਸ ਟਾਈਮ 'ਤੇ ਮੈਂ ਖੁਦ ਨੂੰ ਇੱਦਾਂ ਕਰਦੀ ਸੀ ਕਿ ਮੈਂ ਆਪਣੇ ਆਪ ਨੂੰ ਕਿੰਨਾ ਕੁ ਐਪਰੀਸ਼ੀਏਟ ਕਰ ਸਕਦੀ ਹਾਂ, ਲਾਈਕ ਤਾਂ ਮੈਂ ਇਸ ਜਿਹੜਾ ਮੇਰਾ ਮੇਨ ਪਾਰਟ ਸੀਗਾ ਨਾ, ਮੈਂ ਇਹਦੇ ਲਈ ਵੀ ਆਪਣੇ ਆਪ ਨੂੰ ਨਾ ਇੱਦਾਂ ਰਾਤ ਨੂੰ ਪੈਣ ਲੱਗੇ ਸ਼ਾਬਾਸ਼ੀ ਦਊਂਗੀ, ਐਪਰੀਸ਼ੀਏਟ ਕਰੂੰਗੀ ਕਿ ਹਰਪ੍ਰੀਤ ਤੂੰ ਇਹ ਕੰਮ ਵਧੀਆ ਕੀਤਾ ਆ ਅਤੇ ਇਹ ਚੀਜ਼ ਤੇਰੇ ਲਈ ਬਹੁਤ ਜ਼ਿਆਦਾ ਜ਼ਰੂਰੀ ਸੀਗੀ, ਕਿਉਂਕਿ ਤੂੰ ਹੋਰਾਂ ਨੂੰ ਮੋਟੀਵੇਟ ਕਰਦੀ ਆ ਜਿਹਨਾਂ ਲੋਕਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਅਤੇ ਇਹਦੇ ਚੀਜ਼ਾਂ ਦੇ ਨਾਲ ਤੁਹਾਡੀ ਲਾਈਫ ਚੇਂਜ ਹੋ ਰਹੀ ਆ। ਸੋ ਇਹ ਚੀਜ਼ਾਂ ਨਾ ਸਾਨੂੰ ਦੱਸੀਆਂ ਨਹੀਂ ਜਾ ਰਹੀਆਂ, ਸਾਨੂੰ ਹਮੇਸ਼ਾ ਇਹੀ ਦੱਸਿਆ ਜਾਂਦਾ ਹੈ ਕਿ ਤੁਸੀਂ ਆਪਣੇ ਵਿੱਚ ਕਮੀਆਂ ਕੱਢੋ, ਕਿਉਂਕਿ ਲੋਕ ਸਾਨੂੰ ਕਮੀਆਂ ਕੱਢਣ ਵਾਲੇ ਮਿਲਦੇ ਨੇ। ਕੋਈ ਤੁਹਾਨੂੰ ਐਪਰੀਸ਼ੀਏਟ ਕਰਨ ਵਾਲਾ ਕੋਈ ਇਨਸਾਨ ਮਿਲੂਗਾ, ਪਰ ਜ਼ਿਆਦਾਤਰ ਲੋਕ ਕੀ ਮਿਲਦੇ ਨੇ, ਕਮੀਆਂ ਕੱਢਣ ਵਾਲੇ ਮਿਲਦੇ ਨੇ, ਜਿਹੜੇ ਸਾਨੂੰ ਹਮੇਸ਼ਾ ਨੀਚਾ ਦਿਖਾ ਦਿੰਦੇ ਨੇ। ਨਹੀਂ, ਇਹ ਤਾਂ ਕਦੇ ਨਹੀਂ ਲਾਈਫ ਦੇ ਵਿੱਚ ਕਰਨਾ। ਆਪਣੇ ਆਪ ਦਾ ਤਾਂ ਐਪਰੀਸ਼ੀਏਟ ਕਰ ਹੀ ਸਕਦੇ ਹੋ। ਸਾਨੂੰ ਜ਼ਿਆਦਾ ਪ੍ਰੋਬਲਮ ਕੀ ਹੁੰਦੀ ਆ ਕਿ ਅਸੀਂ ਕਿਸੇ ਨੂੰ ਐਪਰੀਸ਼ੀਏਟ ਕਰਨ ਦੇ ਵਿੱਚ ਝਿਜਕ ਜਾਂਦੇ ਹਾਂ ਕਈ ਵਾਰ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਕਿਸੇ ਨੂੰ ਦੱਸੀਏ ਕਿ ਉਹ ਇਨਸਾਨ ਇੱਦਾਂ, ਉਹ ਇਨਸਾਨ ਇੱਦਾਂ। ਮੇਰੀ ਲਾਈਫ ਦੇ ਵਿੱਚ ਕੀ ਹੁੰਦਾ, ਜੋ ਇਨਸਾਨ ਮੈਨੂੰ ਵਧੀਆ ਲੱਗਦਾ ਮੈਂ ਉਹਨੂੰ ਕਹਿ ਦਿੰਦੀ ਕਿ ਤੂੰ ਵਧੀਆ, ਪਰ ਹਾਂ ਜੋ ਇਨਸਾਨ ਗਲਤ ਹੁੰਦਾ ਮੈਨੂੰ ਕਦੇ ਨਹੀਂ ਕਹਿੰਦੀ ਕਿ ਤੂੰ ਗਲਤ ਆ। ਬਹੁਤ ਮਿਨੀਮਮ ਚਾਂਸਿਸ ਹੁੰਦੇ ਨੇ ਕਿ ਮੈਂ ਉਸ ਇਨਸਾਨ ਨੂੰ ਕਹਿ ਦਾਂ ਕਿ ਤੂੰ ਗਲਤ ਆ, ਵੀ ਤੂੰ ਮੈਨੂੰ ਆਹ ਨਹੀਂ ਵਧੀਆ, ਤੇਰਾ ਆਹ ਨਹੀਂ ਵਧੀਆ, ਉਹ ਨਹੀਂ ਵਧੀਆ। ਬਟ ਮੋਸਟ ਆਫ ਦਾ ਮੇਰੀ ਲਾਈਫ ਦੇ ਵਿੱਚ ਕੀ ਚਾਂਸਿਸ ਹੁੰਦੇ ਨੇ ਕਿ ਮੈਂ ਅਗਰ ਕਿਤੇ ਵੀ ਐਪਰੀਸ਼ੀਏਸ਼ਨ ਦੀ ਜ਼ਰੂਰਤ ਪੈਂਦੀ ਹੈ ਤਾਂ ਮੈਂ ਹਰ ਇੱਕ ਨੂੰ ਕਰਦੀ ਹਾਂ, ਹਰ ਇੱਕ ਨੂੰ ਕਰਨ ਦੇ ਨਾਲ ਨਾਲ ਮੈਂ ਆਪਣੇ ਆਪ ਨੂੰ ਵੀ ਕਰਦੀ ਹਾਂ, ਕਿਉਂਕਿ ਮੈਂ ਵੀ ਆਪਣੀ ਲਾਈਫ ਦੇ ਵਿੱਚ ਬਹੁਤ ਕੁਛ ਚਾਹੁੰਦੀ ਹਾਂ, ਮੈਨੂੰ ਵੀ ਜ਼ਰੂਰਤ ਹੈ ਇੱਕ। ਕੈਨੇਡਾ ਦੇ ਵਿੱਚ ਅਸੀਂ ਕੀ ਕਰਦੇ ਹਾਂ, ਅਸੀਂ ਇਕੱਲੇ ਹਾਂ ਇੱਧਰ, ਠੀਕ ਆ, ਸਾਨੂੰ ਇੱਧਰ ਕੋਈ ਐਪਰੀਸ਼ੀਏਟ ਕਰਨ ਵਾਲਾ ਨਹੀਂ ਹੈਗਾ। ਈਵਨ ਤੁਸੀਂ ਕਿਸੇ ਵੀ ਜੋਬ ਦੇ ਉੱਪਰ ਚਲੇ ਜਾਓ, ਉੱਥੇ ਲੋਕ ਤੁਹਾਨੂੰ ਐਪਰੀਸ਼ੀਏਟ ਨਹੀਂ ਕਰਨਗੇ। ਤੁਸੀਂ ਲੱਖ ਕੰਮ ਕਰ ਲਓ, ਉੱਥੇ ਕਿਤੇ ਨਾ ਕਿਤੇ ਤੁਹਾਡੇ ਕੰਮ ਦੇ ਵਿੱਚ ਹਮੇਸ਼ਾ ਕਮੀ ਕੱਢ ਹੀ ਦਿੱਤੀ ਜਾਣੀ ਆ। ਸੋ ਸਾਨੂੰ ਐਪਰੀਸ਼ੀਏਟ ਕੌਣ ਕਰਦਾ, ਸਾਡੇ ਦਾਦੇ ਕਰਦੇ ਨੇ, ਦਾਦੀਆਂ ਕਰਦੀਆਂ ਨੇ, ਸਾਡੇ ਮੰਮੀ ਡੈਡੀ ਕਰਦੇ ਨੇ, ਅਤੇ ਸਾਡੇ ਕਈ ਵਾਰ ਰਿਸ਼ਤੇਦਾਰ ਵੀ ਕਰ ਦਿੰਦੇ ਨੇ, ਪਰ ਰਿਸ਼ਤੇਦਾਰ ਵੀ ਕਈ ਵਾਰ ਕਮੀਆਂ ਕਰ ਦਿੰਦੇ ਨੇ। ਇਸ ਓਕੇ ਅਗਰ ਕੋਈ ਕਮੀ ਕੱਢਦਾ ਹੈ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਉਹ ਵੀ ਸਾਨੂੰ ਸਿਖਾਉਂਦੇ ਨੇ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਇੰਪਰੂਵਮੈਂਟ ਲਿਆ ਸਕਦੇ ਹੋ, ਤੁਸੀਂ ਆਪਣੀ ਲਾਈਫ ਦੇ ਵਿੱਚ ਇਸ ਤੋਂ ਇਲਾਵਾ ਕੁਝ ਚੰਗਾ ਕਰ ਸਕਦੇ ਹੋ। ਬਟ ਤੁਸੀਂ ਕੀ ਕਰਨਾ ਆ, ਹਮੇਸ਼ਾ ਆਪਣੇ ਆਪ ਨੂੰ ਰਿਵਰਡ ਦੇਣਾ ਆ, ਹਮੇਸ਼ਾ ਹਰ ਰੋਜ਼ ਐਵਰੀ ਡੇ ਆਪ ਤਾਰੀਫ ਕਰਨੀ ਆ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਅੱਜ ਇਹ ਕੰਮ ਵਧੀਆ ਕੀਤਾ। ਐਂਡ ਆਫ ਦਾ ਡੇ, ਸਵੇਰ ਤੋਂ ਉੱਠ ਕੇ ਸ਼ਾਮ ਤੱਕ ਜੋ ਤੁਸੀਂ ਵਰਕ ਕੀਤਾ ਉਹਨੂੰ ਚੰਗਾ ਫੀਲ ਕਰਵਾਉਣਾ ਕਿ ਤੂੰ ਅੱਜ ਕੰਮ ਬਹੁਤ ਵਧੀਆ ਕੀਤਾ ਅਤੇ ਤੇਰੀ ਲਾਈਫ ਅੱਜ ਬਹੁਤ ਵਧੀਆ ਸੀਗੀ, ਤੇਰੀ ਜੋ ਟਾਈਮ ਪੀਰੀਅਡ ਸੀ ਉਹਦੇ ਵਿੱਚ ਬਹੁਤ ਵਧੀਆ ਕੰਮ ਕੀਤੇ, ਚੰਗੇ ਕੰਮ ਕੀਤੇ ਨੇ, ਅਤੇ ਇਹਦੇ ਲਈ ਮੈਂ ਅੱਜ ਆਪਣੇ ਆਪ ਤਾਰੀਫ ਕਰ ਰਿਹਾ ਹਾਂ, ਅਤੇ ਕੱਲ੍ਹ ਨੂੰ ਇਸ ਤੋਂ ਵੀ ਵਧੀਆ ਦਿਨ ਹੋਏਗਾ ਜਿਹਦੇ ਵਿੱਚ ਮੈਂ ਇਸ ਤੋਂ ਵੀ ਜ਼ਿਆਦਾ ਹਾਰਡ ਵਰਕ ਕਰੂੰਗਾ ਅਤੇ ਆਪਣੇ ਸੁਪਨਿਆਂ ਨੂੰ ਪੂਰਾ ਕਰੂੰਗਾ, ਆਪਣੇ ਆਪ ਦੇ ਵਿੱਚ ਇੱਕ ਪਰਫੈਕਟੇਸ਼ਨ ਲੈ ਕੇ ਆਊਂਗਾ, ਤਾਂ ਕਿ ਅਗਰ ਜੋ ਮੇਰੇ ਵਿੱਚ ਕਮੀ ਹੈਗੀ ਆ ਉਹਨੂੰ ਮੈਂ ਕੱਢ ਸਕਾਂ, ਅਤੇ ਉਹਨੂੰ ਮੈਂ ਆਪਣੀ ਲਾਈਫ ਦੇ ਵਿੱਚ ਜੋ ਮੇਰੀ ਲਾਈਫ ਆ ਉਹਨੂੰ ਮੈਂ ਇੱਕ ਵਧੀਆ ਤਰੀਕੇ ਦੇ ਨਾਲ ਜਿਉਂ ਸਕਾਂ, ਉਸ ਲਾਈਫ ਨੂੰ ਮੈਂ ਚੰਗੀ ਤਰ੍ਹਾਂ ਅੱਗੇ ਤੱਕ ਲੈ ਕੇ ਜਾ ਸਕਾਂ ਅਤੇ ਆਪਣੇ ਸੁਪਨਿਆਂ ਦੇ ਉੱਪਰ ਪੂਰਾ ਕੰਮ ਕਰ ਸਕਾਂ। ਸੋ ਤੁਸੀਂ ਕਿਸੇ ਵੀ ਟਾਈਪ ਦੀ ਜੋਬ ਕਰਦੇ ਹੋ, ਤੁਸੀਂ ਕਿਸੇ ਵੀ ਟਾਈਪ ਦਾ ਕੰਮ ਕਰਦੇ ਹੋ, ਚਾਹੇ ਤੁਸੀਂ ਇੱਕ ਦਿਹਾੜੀਦਾਰ ਹੋ, ਚਾਹੇ ਤੁਸੀਂ ਇੱਕ ਕਿਤੇ ਛੋਟੇ ਤੋਂ ਛੋਟੇ ਕੰਪਨੀ ਦੇ ਵਿੱਚ ਵੀ ਕੰਮ ਕਰਦੇ ਹੋ, ਹਮੇਸ਼ਾ ਨਾ ਹਰ ਰੋਜ਼ ਆਪਣੇ ਆਪ ਨੂੰ ਆਪਣੇ ਆਪ ਦੀ ਤਾਰੀਫ ਜ਼ਰੂਰ ਕਰਿਆ ਕਰੋ। ਆਪਣੇ ਆਪ ਦੇ ਵਿੱਚ ਆਪਣੇ ਆਪ ਨੂੰ ਇੱਦਾਂ ਸੋਚੋ ਕਿ ਤੁਸੀਂ ਦੁਨੀਆ ਦੇ ਇੱਕ ਬਹੁਤ ਵਧੀਆ ਇਨਸਾਨ ਹੋ, ਜਿੱਥੇ ਤੁਸੀਂ ਆਪਣੀ ਲਾਈਫ ਦੇ ਵਿੱਚ ਆਪਣੇ ਸਾਰੇ ਸੁਪਨਿਆਂ ਨੂੰ ਪੂਰਾ ਕਰ ਲਿਆ, ਕਿਉਂਕਿ ਵੱਡਾ ਸੋਚੋ ਤਾਂ ਹੀ ਤੁਹਾਡੇ ਸਾਰੇ ਸੁਪਨੇ ਪੂਰੇ ਹੋਣਗੇ। ਈਵਨ ਤੁਸੀਂ ਛੋਟੇ ਵੀ ਤੁਹਾਡੇ ਸੁਪਨੇ ਨੇ ਤਾਂ ਵੀ ਆਪਣੇ ਸੁਪਨਿਆਂ ਦੇ ਲਈ ਜੋ ਤੁਸੀਂ ਹਾਰਡ ਵਰਕ ਕਰ ਰਹੇ ਹੋ ਨਾ ਉਹਦੇ ਲਈ ਵੀ ਆਪਣੀ ਤਾਰੀਫ ਕਰਨੀ ਕਦੇ ਨਾ ਭੁੱਲੋ। ਕਦੇ ਵੀ ਲੋਕਾਂ ਨੂੰ ਉਮੀਦ ਨਾ ਕਰੋ ਕਿ ਲੋਕ ਤੁਹਾਡੀ ਤਾਰੀਫ ਕਰਨਗੇ, ਬਿਲਕੁਲ ਨਹੀਂ। ਆਪਣੀ ਤਾਰੀਫ ਖੁਦ ਕਰਿਆ ਕਰੋ ਕਿ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਹਾਰਡ ਵਰਕ ਕੀਤਾ ਉਹ ਬਹੁਤ ਜ਼ਿਆਦਾ ਵਧੀਆ ਕੀਤਾ,
ਤੇ ਤਾਰੀਫ ਸਾਨੂੰ ਪਤਾ ਹੀ ਆ, ਸਾਰੇ ਮੋਢੇ ਤੇ ਹੱਥ ਰੱਖ ਕੇ ਕਰਦੇ ਹੁੰਦੇ ਨੇ, ਇੱਦਾਂ ਹੀ ਕਰਨੀ ਆ, ਮੋਢੇ ਤੇ ਹੱਥ ਰੱਖ ਕੇ ਕਿ ਸ਼ਾਬਾਸ਼ ਅੱਜ ਤੂੰ ਬਹੁਤ ਵਧੀਆ ਕੰਮ ਕੀਤਾ, ਤੇ ਕੱਲ ਨੂੰ ਇਸ ਤੋਂ ਵੀ ਡਬਲ ਕੰਮ ਕਰਨਾ, ਆਪਣੇ ਸੁਪਨੇ ਦੇ ਉੱਪਰ ਪੂਰਾ ਵਰਕ ਕਰਨਾ ਤਾਂ ਕਿ ਤੂੰ ਆਪਣੀ ਲਾਈਫ ਦੇ ਵਿੱਚ ਅੱਗੇ ਵੱਧ ਸਕੇ। ਸੋ ਆਪਣੇ ਆਪ ਦੇ ਨਾਲ ਗੱਲਾਂ ਕਰਨੀਆਂ ਜ਼ਰੂਰ ਸ਼ੁਰੂ ਕਰਿਆ ਕਰੋ, ਸ਼ੀਸ਼ੇ ਮੂਹਰੇ ਖੜ ਕੇ ਗੱਲਾਂ ਕਰਿਆ ਕਰੋ। ਸਭ ਤੋਂ ਬੈਸਟ ਫਰੈਂਡ ਇੱਕ ਕਾਪੀ ਹੁੰਦੀ ਹੈ ਤੁਹਾਡੇ ਲਈ, ਇੱਕ ਹੁੰਦਾ ਹੈ ਤੁਹਾਡਾ ਸਾਹਮਣੇ ਸ਼ੀਸ਼ੇ ਦੇ ਸਾਹਮਣੇ ਖੜਦੇ ਆ ਨਾ ਜਦੋਂ, ਉਹ ਪਰਸਨ ਤੁਹਾਡਾ ਆਪਣਾ ਦੋਸਤ ਹੁੰਦਾ। ਪਰ ਉਹੀ ਪਰਸਨ ਨੂੰ ਅਸੀਂ ਦੁਸ਼ਮਣ ਬਣ ਬੈਠਦੇ ਹੁੰਦੇ ਹਾਂ, ਕਿਉਂਕਿ ਅਸੀਂ ਆਪਣੇ ਆਪ ਨੂੰ ਕਦੇ ਸਮਝਿਆ ਨਹੀਂ ਹੁੰਦਾ ਕਿ ਅਸੀਂ ਆਪਣੀ ਲਾਈਫ ਦੇ ਵਿੱਚ ਕੀ ਕਰ ਸਕਦੇ ਹਾਂ। ਇਹ ਚੀਜ਼ਾਂ ਸਾਨੂੰ ਸਿਖਾਉਂਦੀਆਂ ਨੇ, ਜਦੋਂ ਤੁਸੀਂ ਆਪਣੇ ਆਪ ਨੂੰ ਰਿਵਾਰਡ ਦੇਣਾ ਨਾ, ਜਾਂ ਤੁਸੀਂ ਬੈੱਡ ਤੇ ਬੈਠ ਕੇ ਰਿਵਾਰਡ ਦੇਖ ਸਕਦੇ ਹੋ, ਆਪਣੇ ਆਪ ਦੀ ਤਾਰੀਫ ਕਰ ਸਕਦੇ ਹੋ, ਜਾਂ ਫਿਰ ਤੁਸੀਂ ਸ਼ੀਸ਼ੇ ਦੇ ਸਾਹਮਣੇ ਖੜ ਕੇ ਆਪਣੇ ਇੱਦਾਂ ਹੱਥ ਫੇਰ ਕੇ ਕਿ ਜੋ ਕੁਛ ਵੀ ਤੁਸੀਂ ਆਪਣੀ ਲਾਈਫ ਦੇ ਵਿੱਚ ਕੀਤਾ ਹੁੰਦਾ ਉਹਦੇ ਉੱਪਰ ਆਪਣਾ ਫੋਕਸ ਕਰਕੇ ਉਸ ਟਾਈਪ ਦਾ ਕੰਮ ਬੋਲ ਕੇ ਆਪਣੇ, ਚਾਹੇ ਤੁਸੀਂ ਮਨ ਦੇ ਵਿੱਚ ਕਹਿ ਸਕਦੇ ਹੋ, ਜਿੱਦਾਂ ਵੀ ਤੁਸੀਂ ਮਰਜ਼ੀ ਕਹਿ ਸਕਦੇ ਹੋ ਕਿ ਤੂੰ ਆਪਣੀ ਲਾਈਫ ਦੇ ਵਿੱਚ ਅੱਜ ਚੰਗਾ ਕੰਮ ਕੀਤਾ। ਜ਼ਿਆਦਾਤਰ ਅਸੀਂ ਹਮੇਸ਼ਾ ਕਮੀਆਂ ਕੱਢਦੇ ਹਾਂ, ਕਮੀਆਂ ਨਾ ਕੱਢਿਆ ਕਰੋ ਆਪਣੇ ਆਪ ਦੇ ਵਿੱਚ। ਤੁਸੀਂ ਇੱਕ ਬਹੁਤ ਹੀ ਪਰਫੈਕਟ ਇਨਸਾਨ ਹੋ ਜਿੱਥੇ ਤੁਸੀਂ ਆਪਣੇ ਸਾਰੇ ਸੁਪਨਿਆਂ ਨੂੰ ਪੂਰਾ ਕਰ ਸਕਦੇ ਹੋ, ਜਿੱਥੇ ਤੁਸੀਂ ਆਪਣੀ ਇੱਕ ਵਧੀਆ ਲਾਈਫ ਨੂੰ ਜਿਉਂ ਸਕਦੇ ਹੋ। ਉਮੀਦ ਕਰੋਗੇ ਤੁਹਾਨੂੰ ਵੀਡੀਓ ਜ਼ਰੂਰ ਪਸੰਦ ਆਏਗੀ, ਅਗਰ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸੋ ਵੀਡੀਓ ਕਿੱਦਾਂ ਦੀ ਲੱਗੀ, ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਥੈਂਕ ਯੂ ਸੋ ਮੱਚ ਫੋਰ ਵਾਚਿੰਗ ਮਾਈ ਵੀਡੀਓ।